ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਦੇ ਯੂਟਿਊਬ ਚੈਨਲ ਅੰਬੇਦਕਰ ਪੁਆਇੰਟ ਦੇ ਵਿੱਚ। ਇਤਿਹਾਸ ਵਿਸ਼ੇ ਨਾਲ ਸੰਬੰਧਿਤ ਕੁਝ ਪ੍ਰਸ਼ਨ ਉੱਤਰ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਅਤੇ ਦੇਖਦੇ ਹਾਂ ਆਪਣਾ ਪਹਿਲਾ ਪ੍ਰਸ਼ਨ। ਭਾਰਤੀ ਸਿਵਲ ਸੇਵਾ ਕਿਸ ਗਵਰਨਰ ਜਨਰਲ ਦੇ ਸਮੇਂ ਸ਼ੁਰੂ ਹੋਈ? ਭਾਰਤੀ ਸਿਵਲ ਸੇਵਾ ਸੀ ਜਿਹੜੀ, ਉਹ ਕਿਹੜੇ ਗਵਰਨਰ ਜਨਰਲ ਦੇ ਸਮੇਂ ਵਿੱਚ ਸ਼ੁਰੂ ਹੋਈ ਸੀ? ਤਾਂ ਇਸ ਦਾ ਉੱਤਰ ਹੈ ਕਾਰਨਵਾਲਿਸ, ਲਾਰਡ ਕਾਰਨਵਾਲਿਸ ਦੇ ਸਮੇਂ ਦੇ ਵਿੱਚ ਇਹ ਸ਼ੁਰੂ ਹੋਈ ਸੀ। ਅਗਲਾ ਪ੍ਰਸ਼ਨ ਹੈ ਆਪਣੇ ਕੋਲ, ਕਿਹੜਾ ਗਵਰਨਰ ਜਨਰਲ ਖੁਦ ਨੂੰ ਬੰਗਾਲ ਦਾ ਸ਼ੇਰ ਕਹਿੰਦਾ ਸੀ? ਕਿਹੜਾ ਗਵਰਨਰ ਜਨਰਲ ਸੀ ਜੋ ਖੁਦ ਨੂੰ ਬੰਗਾਲ ਦਾ ਸ਼ੇਰ ਕਹਿੰਦਾ ਸੀ? ਤਾਂ ਇਹ ਸੀ ਲਾਰਡ ਵੈਲਜ਼ਲੀ। ਠੀਕ ਹੈ ਜੀ, ਲਾਰਡ ਵੈਲਜ਼ਲੀ। ਅਗਲਾ ਪ੍ਰਸ਼ਨ ਹੈ ਆਪਣੇ ਕੋਲ, ਲਾਰਡ ਮਿੰਟੋ ਨੇ ਅੰਮ੍ਰਿਤਸਰ ਦੀ ਸੰਧੀ ਤੋਂ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਕੋਲ ਸ਼ਾਂਤੀ ਬਣਾਉਣ ਲਈ ਕਿਸ ਨੂੰ ਭੇਜਿਆ ਸੀ? ਲਾਰਡ ਮਿੰਟੋ ਨੇ ਅੰਮ੍ਰਿਤਸਰ ਦੀ ਸੰਧੀ ਜਿਹੜੀ ਕਿ 1809 ਈਸਵੀ ਵਿੱਚ ਹੋਈ ਸੀ, ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਸ਼ਾਂਤੀ ਬਣਾਉਣ ਲਈ ਕਿਸ ਨੂੰ ਭੇਜਿਆ ਸੀ? ਤਾਂ ਇਹ ਭੇਜਿਆ ਸੀ ਚਾਰਲਸ ਮੈਟਕਾਫ ਨੂੰ, ਚਾਰਲਸ ਮੈਟਕਾਫ ਨੂੰ ਭੇਜਿਆ ਸੀ। ਅਗਲਾ ਪ੍ਰਸ਼ਨ ਹੈ, ਸਤੀ ਪ੍ਰਥਾ ਉੱਪਰ ਰੋਕ ਕਿਸਨੇ ਲਗਾਈ? ਸਤੀ ਪ੍ਰਥਾ ਦੇ ਉੱਪਰ ਰੋਕ ਕਿਸਨੇ ਲਗਾਈ ਸੀ? ਤਾਂ ਇਹ ਲਗਾਈ ਸੀ ਵਿਲੀਅਮ ਬੈਂਟਿਕ ਨੇ, ਵਿਲੀਅਮ ਬੈਂਟਿਕ ਨੇ ਰੋਕ ਲਗਾਈ ਸੀ ਸਤੀ ਪ੍ਰਥਾ ਦੇ ਉੱਪਰ। ਨੈਕਸਟ ਪ੍ਰਸ਼ਨ ਹੈ, ਸਤੀ ਪ੍ਰਥਾ ਨੂੰ ਅਪਰਾਧ ਘੋਸ਼ਿਤ ਕਰਦੇ ਕਿਸ ਸਾਲ ਰੋਕ ਲਗਾਈ ਗਈ? ਤਾਂ ਇਹ ਸਾਲ ਸੀਗਾ 1829 ਈਸਵੀ ਦਾ। ਠੀਕ ਹੈ, ਸਤੀ ਪ੍ਰਥਾ ਦੇ ਉੱਪਰ ਸਾਲ 1829 ਈਸਵੀ ਦੇ ਵਿੱਚ ਰੋਕ ਲਗਾਈ ਗਈ ਸੀ ਅਤੇ ਅਪਰਾਧ ਘੋਸ਼ਿਤ ਕੀਤਾ ਗਿਆ ਸੀ। ਇਹ ਰੋਕ ਲਗਾਈ ਸੀ ਵਿਲੀਅਮ ਬੈਂਟਿਕ ਨੇ। ਨੈਕਸਟ ਪ੍ਰਸ਼ਨ ਦੇਖੋ, ਬੰਗਾਲ ਦਾ ਅੰਤਮ ਗਵਰਨਰ ਜਨਰਲ ਕੌਣ ਸੀ? ਬੰਗਾਲ ਦਾ ਅੰਤਮ ਗਵਰਨਰ ਜਨਰਲ ਕੌਣ ਸੀ? ਤਾਂ ਇਹ ਸੀ ਲਾਰਡ ਵਿਲੀਅਮ ਬੈਂਟਿਕ, ਲਾਰਡ ਵਿਲੀਅਮ ਬੈਂਟਿਕ। ਭਾਰਤ ਦਾ ਪਹਿਲਾ ਗਵਰਨਰ ਜਨਰਲ ਕੌਣ ਸੀ? ਇਹ ਵੀ ਸੀ ਲਾਰਡ ਵਿਲੀਅਮ ਬੈਂਟਿਕ। ਠੀਕ ਹੈ, ਲਾਰਡ ਵਿਲੀਅਮ ਬੈਂਟਿਕ ਬੰਗਾਲ ਦਾ ਅੰਤਮ ਗਵਰਨਰ ਜਨਰਲ ਸੀ ਅਤੇ ਭਾਰਤ ਦਾ ਪਹਿਲਾ ਗਵਰਨਰ ਜਨਰਲ ਸੀ। ਠੀਕ ਹੈ ਜੀ, ਬੰਗਾਲ ਦਾ ਜਿਹੜਾ ਗਵਰਨਰ ਜਨਰਲ ਸੀ, ਬਾਅਦ ਦੇ ਵਿੱਚ ਉਸ ਨੂੰ ਪੂਰੇ ਭਾਰਤ ਦਾ ਗਵਰਨਰ ਜਨਰਲ ਘੋਸ਼ਿਤ ਕਰ ਦਿੱਤਾ ਗਿਆ ਸੀ। ਬੰਗਾਲ ਦੇ ਗਵਰਨਰ ਜਨਰਲ ਨੂੰ ਸਾਰੇ ਭਾਰਤ ਦਾ ਗਵਰਨਰ ਜਨਰਲ ਕਿਸ ਸਾਲ ਬਣਾਇਆ ਗਿਆ ਸੀ? ਤਾਂ ਇਹ ਬਣਾਇਆ ਗਿਆ ਸੀ ਸਾਲ 1833 ਦੇ ਵਿੱਚ। ਠੀਕ ਹੈ ਜੀ, ਸਾਲ 1833 ਈਸਵੀ ਦੇ ਵਿੱਚ ਚਾਰਟਰ ਐਕਟ ਦੇ ਨਾਲ। ਠੀਕ ਹੈ, ਚਾਰਟਰ ਐਕਟ ਦੇ ਨਾਲ ਇਹ ਬਣਾਇਆ ਗਿਆ ਸੀ ਬੰਗਾਲ ਦੇ ਗਵਰਨਰ ਜਨਰਲ ਨੂੰ ਸਾਰੇ ਭਾਰਤ ਦਾ ਗਵਰਨਰ ਜਨਰਲ। ਅਗਲਾ ਪ੍ਰਸ਼ਨ ਦੇਖੋ, ਭਾਰਤ ਵਿੱਚ ਡਾਕ ਦੀ ਸ਼ੁਰੂਆਤ ਕਿਸਨੇ ਕੀਤੀ? ਭਾਰਤ ਦੇ ਵਿੱਚ ਡਾਕ ਦੀ ਸ਼ੁਰੂਆਤ ਕਿਸਨੇ ਕੀਤੀ ਸੀ? ਤਾਂ ਇਹ ਕੀਤੀ ਸੀ ਲਾਰਡ ਡਲਹੌਜ਼ੀ ਨੇ। ਠੀਕ ਹੈ, ਲਾਰਡ ਡਲਹੌਜ਼ੀ ਨੇ ਭਾਰਤ ਦੇ ਵਿੱਚ ਡਾਕ ਦੀ ਸ਼ੁਰੂਆਤ ਕੀਤੀ ਸੀ। ਸਾਲ 1857 ਦੇ ਵਿਦਰੋਹ ਦੇ ਸਮੇਂ ਭਾਰਤ ਦਾ ਗਵਰਨਰ ਜਨਰਲ ਕੌਣ ਸੀ? 1857 ਦਾ ਜਿਹੜਾ ਵਿਦਰੋਹ ਹੋਇਆ ਸੀ, ਉਸ ਸਮੇਂ ਭਾਰਤ ਦਾ ਗਵਰਨਰ ਜਨਰਲ ਕੌਣ ਸੀ? ਤਾਂ ਇਹ ਸੀ ਕੈਨਿੰਗ, ਲਾਰਡ ਕੈਨਿੰਗ ਉਸ ਸਮੇਂ ਭਾਰਤ ਦਾ ਗਵਰਨਰ ਜਨਰਲ ਸੀ। 1857 ਦੀ ਜਿਹੜੀ ਕ੍ਰਾਂਤੀ ਹੋਈ ਸੀ, ਜਿਹੜਾ ਵਿਦਰੋਹ ਹੋਇਆ ਸੀ, ਉਸ ਨੂੰ ਭਾਰਤ ਦੀ ਆਜ਼ਾਦੀ ਦਾ ਪਹਿਲਾ ਵਿਦਰੋਹ ਕਿਹਾ ਜਾਂਦਾ ਸੀ। ਠੀਕ ਹੈ, ਅਤੇ ਮੰਗਲ ਪਾਂਡੇ ਨੂੰ ਪਹਿਲਾ ਸ਼ਹੀਦ। ਅੱਗੇ ਦੇਖੋ, ਈਸਟ ਇੰਡੀਆ ਕੰਪਨੀ ਦਾ ਅੰਤਮ ਗਵਰਨਰ ਜਨਰਲ ਅਤੇ ਕਰਾਊਨ ਅਧੀਨ ਭਾਰਤ ਦਾ ਪਹਿਲਾ ਵਾਇਸਰਾਏ ਕੌਣ ਸੀ? ਭਾਰਤ ਦਾ ਪਹਿਲਾ ਵਾਇਸਰਾਏ ਕੌਣ ਸੀ? ਤਾਂ ਇਹ ਸੀ ਕੈਨਿੰਗ। ਠੀਕ ਹੈ, 1857 ਦੇ ਵਿਦਰੋਹ ਦੇ ਸਮੇਂ ਜਿਹੜਾ ਕੰਪਨੀ ਰਾਜ ਸੀ, ਉਹ ਸਿੱਧਾ ਕਰਾਊਨ ਦੇ ਅਧੀਨ, ਮਤਲਬ ਕਿ ਜਿਹੜੇ ਅੰਗਰੇਜ਼ਾਂ ਦਾ ਅਸਲ ਰਾਜਾ ਸੀ, ਉਹਨਾਂ ਦੇ ਹੱਥਾਂ ਦੇ ਵਿੱਚ ਵੱਗ ਗਿਆ। ਠੀਕ ਹੈ, ਅਤੇ ਜਿਹੜੀ ਜਨਰਲ ਗਵਰਨਰ ਦੀ ਉਪਾਧੀ ਸੀ, ਉਸ ਨੂੰ ਬਦਲ ਕੇ ਵਾਇਸਰਾਏ ਦੀ ਉਪਾਧੀ ਬਣਾ ਦਿੱਤਾ ਗਿਆ। ਅੱਗੇ ਦੇਖੋ, ਭਾਰਤ ਦੇ ਗਵਰਨਰ ਜਨਰਲ ਨੂੰ ਵਾਇਸਰਾਏ ਦੀ ਉਪਾਧੀ ਕਦੋਂ ਦਿੱਤੀ ਗਈ?
ਤਾਂ ਇਹ ਦਿੱਤੀ ਗਈ ਸੀ ਸਾਲ 1858 ਈਸਵੀ ਦੇ ਵਿੱਚ, ਠੀਕ ਹੈ। 57 'ਚ ਵਿਦਰੋਹ ਹੋਇਆ ਅਤੇ ਜਿਹੜੀ ਜਨਰਲ ਗਵਰਨਰ ਦੀ ਉਪਾਧੀ ਸੀ ਉਸ ਨੂੰ ਬਦਲ ਕੇ ਵਾਇਸਰਾਏ ਦੀ ਉਪਾਧੀ ਬਣਾ ਦਿੱਤਾ ਗਿਆ ਅਗਲੇ ਸਾਲ, ਯਾਨੀ ਕਿ 1858 ਦੇ ਵਿੱਚ। ਹੁਣ ਦੇਖੋ, ਬੰਗਾਲ ਦੇ ਗਵਰਨਰ ਨੂੰ ਗਵਰਨਰ ਜਨਰਲ ਬਣਾਇਆ ਗਿਆ, ਠੀਕ ਹੈ ਜੀ। ਬੰਗਾਲ ਦੇ ਗਵਰਨਰ ਨੂੰ ਬੰਗਾਲ ਦਾ ਗਵਰਨਰ ਜਨਰਲ ਬਣਾ ਦਿੱਤਾ ਗਿਆ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਬੰਗਾਲ ਦਾ ਗਵਰਨਰ ਜਨਰਲ ਸੀ ਉਸ ਨੂੰ ਪੂਰੇ ਭਾਰਤ ਦਾ ਗਵਰਨਰ ਜਨਰਲ ਬਣਾ ਦਿੱਤਾ ਗਿਆ, ਠੀਕ ਹੈ। ਅਤੇ ਆਜ਼ਾਦੀ ਤੋਂ ਸੋਰੀ ਪਹਿਲੇ ਸੁਤੰਤਰਤਾ ਸੰਗਰਾਮ, ਯਾਨੀ ਕਿ 1857 ਤੋਂ ਇੱਕ ਸਾਲ ਬਾਅਦ ਸਾਲ 1858 ਦੇ ਵਿੱਚ ਭਾਰਤ ਦੇ ਗਵਰਨਰ ਜਨਰਲ ਨੂੰ ਵਾਇਸਰਾਏ ਬਣਾ ਦਿੱਤਾ ਗਿਆ, ਠੀਕ ਹੈ। ਵਾਇਸਰਾਏ ਬਣਾ ਦਿੱਤਾ ਗਿਆ। ਅੱਗੇ ਦੇਖੋ, ਕਿਸ ਵਾਇਸਰਾਏ ਦੀ ਹੱਤਿਆ ਭਾਰਤ ਵਿੱਚ ਹੋਈ ਸੀ, ਠੀਕ ਹੈ। ਜਿਹੜਾ ਵਾਇਸਰਾਏ ਸੀ ਜਿਸ ਦੀ ਹੱਤਿਆ ਭਾਰਤ ਦੇ ਵਿੱਚ ਹੋਈ ਸੀ, ਤਾਂ ਇਹ ਸੀਗਾ ਲਾਰਡ ਮੇਓ, ਠੀਕ ਆ। ਮੇਓ ਨਾਮ ਦਾ ਇੱਕ ਵਾਇਸਰਾਏ ਸੀ ਜਿਸ ਦੀ ਹੱਤਿਆ ਭਾਰਤ ਦੇ ਵਿੱਚ ਹੋਈ ਸੀ। ਤਾਂ ਲਾਰਡ ਮੇਓ ਦੀ ਹੱਤਿਆ ਕਦੋਂ ਅਤੇ ਕਿੱਥੇ ਹੋਈ ਸੀ? ਇਹ ਹੋਈ ਸੀ 1872 ਈਸਵੀ ਦੇ ਵਿੱਚ ਪੋਰਟ ਬਲੇਅਰ ਦੇ ਵਿੱਚ। ਪੋਰਟ ਬਲੇਅਰ ਦੇ ਵਿੱਚ ਇਸ ਦੀ ਹੱਤਿਆ ਕਰ ਦਿੱਤੀ ਸੀ ਇੱਕ ਕੈਦੀ ਨੇ। ਅਗਲਾ ਕੁਸ਼ਚਨ ਹੈ, ਲਾਰਡ ਮੇਓ ਦੀ ਹੱਤਿਆ ਕਿਸਨੇ ਕੀਤੀ, ਕਿਸਨੇ ਮਾਰਿਆ ਸੀ ਉਸਨੂੰ? ਤਾਂ ਇਹ ਹੱਤਿਆ ਕੀਤੀ ਸੀ ਸ਼ੇਰ ਅਲੀ ਖਾਨ ਨੇ, ਠੀਕ ਹੈ ਜੀ। ਸ਼ੇਰ ਅਲੀ ਖਾਨ ਨੇ ਲਾਰਡ ਮੇਓ ਦੀ ਹੱਤਿਆ ਕਰ ਦਿੱਤੀ ਸੀ। ਨੈਕਸਟ ਪ੍ਰਸ਼ਨ ਦੇਖੋ, ਲਾਰਡ ਰਿਪਨ ਦੁਆਰਾ ਸਿੱਖਿਆ ਦੇ ਸੁਧਾਰ ਲਈ ਹੰਟਰ ਕਮਿਸ਼ਨ ਦੀ ਨਿਯੁਕਤੀ ਕਿਹੜੇ ਸਾਲ ਕੀਤੀ ਗਈ ਸੀ? ਲਾਰਡ ਰਿਪਨ ਦੁਆਰਾ ਸਿੱਖਿਆ ਦੇ ਸੁਧਾਰ ਦੇ ਲਈ ਹੰਟਰ ਕਮਿਸ਼ਨ ਦੀ ਨਿਯੁਕਤੀ ਕਿਹੜੇ ਸਾਲ ਕੀਤੀ ਗਈ ਸੀ? ਤਾਂ ਇਹ ਸੀ ਸਾਲ 1882, 1882 ਦਾ ਸਾਲ ਸੀ। ਨੈਕਸਟ ਕੁਸ਼ਚਨ ਹੈ, 1905 ਵਿੱਚ ਬੰਗਾਲ ਦਾ ਵਿਭਾਜਨ ਕਿਸਨੇ ਕੀਤਾ? 1905 ਈਸਵੀ ਦੇ ਵਿੱਚ ਬੰਗਾਲ ਦਾ ਵਿਭਾਜਨ ਕਿਸਨੇ ਕੀਤਾ ਸੀ? ਤਾਂ ਇਹ ਕੀਤਾ ਸੀ ਲਾਰਡ ਕਰਜਨ ਨੇ। ਨੈਕਸਟ ਪ੍ਰਸ਼ਨ ਦੇਖੋ, ਦਿੱਲੀ ਦੇ ਬ੍ਰਿਟਿਸ਼ ਭਾਰਤ ਦੀ ਰਾਜਧਾਨੀ ਬਣਨ ਸਮੇਂ ਵਾਇਸਰਾਏ ਕੌਣ ਸੀ? ਦਿੱਲੀ ਦੇ ਬ੍ਰਿਟਿਸ਼ ਭਾਰਤ ਦੀ ਰਾਜਧਾਨੀ ਬਣਨ ਸਮੇਂ ਵਾਇਸਰਾਏ ਕੌਣ ਸੀ? ਤਾਂ ਇਸ ਸਮੇਂ ਜਿਹੜਾ ਵਾਇਸਰਾਏ ਸੀ ਉਹ ਸੀ ਲਾਰਡ ਹਾਰਡਿੰਗ। ਲਾਰਡ ਹਾਰਡਿੰਗ ਇਸ ਸਮੇਂ ਵਾਇਸਰਾਏ ਸੀ। ਨੈਕਸਟ ਪ੍ਰਸ਼ਨ ਦੇਖੋ, ਪਹਿਲੇ ਐਂਗਲੋ ਸਿੱਖ ਯੁੱਧ ਦੌਰਾਨ ਭਾਰਤ ਦਾ ਗਵਰਨਰ ਜਨਰਲ ਕੌਣ ਸੀ? ਤਾਂ ਇਹ ਸੀ ਲਾਰਡ ਹਾਰਡਿੰਗ। ਇਹ ਇੱਕ ਹੀ ਨਾਮ ਦੇ ਦੋ ਵਿਅਕਤੀ ਸੀ, ਠੀਕ ਹੈ। ਰਾਜਧਾਨੀ ਦੇ ਸਮੇਂ ਹਾਰਡਿੰਗ ਦੂਜਾ ਸੀ, ਅਤੇ ਜਦੋਂ ਪਹਿਲਾ ਐਂਗਲੋ ਸਿੱਖ ਯੁੱਧ ਹੋਇਆ ਉਸ ਸਮੇਂ ਜਿਹੜਾ ਹਾਰਡਿੰਗ ਸੀ ਉਹ ਹਾਰਡਿੰਗ ਪਹਿਲਾ ਸੀ, ਠੀਕ ਹੈ ਜੀ। ਕਿਸ ਵਾਇਸਰਾਏ ਦੇ ਸ਼ਾਸਨ ਕਾਲ ਦੌਰਾਨ ਭਾਰਤ ਆਜ਼ਾਦ ਹੋਇਆ? ਕਿਸ ਵਾਇਸਰਾਏ ਦੇ ਸ਼ਾਸਨ ਕਾਲ ਦੇ ਸਮੇਂ ਭਾਰਤ ਆਜ਼ਾਦ ਹੋਇਆ ਸੀ? ਤਾਂ ਉਹ ਸੀ ਲਾਰਡ ਮਾਊਂਟਬੈਟਨ। ਮਾਊਂਟਬੈਟਨ ਦੇ ਸਮੇਂ ਵਿੱਚ ਭਾਰਤ ਆਜ਼ਾਦ ਹੋਇਆ ਸੀ। ਤਾਂ ਇਹ ਸੀ ਇਤਿਹਾਸ ਨਾਲ ਸੰਬੰਧਿਤ ਕੁਝ ਮਹੱਤਵਪੂਰਨ ਪ੍ਰਸ਼ਨ। ਆਸ਼ਾ ਕਰਦੇ ਹਾਂ ਕਿ ਇਹ ਵੀਡੀਓ ਤੁਹਾਡੇ ਲਈ ਲਾਹੇਵੰਦ ਹੋਏਗੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।